ਅੱਗੜ ਦਾ ਮੁੱਦਾ ਬੜੇ ਲੰਮੇ ਸਮੇਂ ਤੋਂ ਲਟਕਦਾ ਹੈਗਾ। ਪਿਛਲੀ ਵਾਰੀ ਮੈਂ ਕੋਸ਼ਿਸ਼ ਕੀਤੀ ਸੀਗੀ, ਸਾਰੇ ਮਾਲਵੇ ਦੀ ਰੇਲ ਕਨੈਕਟਿਵਿਟੀ ਹੈ ਚੰਡੀਗੜ੍ਹ ਨਾਲ, ਉਹ ਰੁਕੀ ਪਈ ਹੈ ਕਿਉਂਕਿ ਰਾਜਪੁਰੇ ਤੋਂ ਅੱਗੇ ਰੇਲ ਲਿੰਕ ਨਹੀਂ ਹੈ ਚੰਡੀਗੜ੍ਹ ਤੱਕ। ਕਿ ਚੰਡੀਗੜ੍ਹ ਨਾਲ ਰੇਲ ਲਿੰਕ ਹੈ, ਮੇਰਾ ਡਰੀਮ ਪ੍ਰੋਜੈਕਟ ਸੀਗਾ, ਜਿਹੜਾ ਕਿ ਇਹਨਾਂ ਦੋਨਾਂ ਸਰਕਾਰਾਂ ਨੇ, ਹੁਣ ਤੀਜੀ ਸਰਕਾਰ ਨੇ ਵੀ ਘੱਟੇ ਰੋਲ ਦਿੱਤਾ ਹੈਗਾ। ਸਾਹਿਬ, ਤੁਹਾਡੇ ਨਾਲ ਲੋਕਾਂ ਦਾ ਜਿਹੜਾ ਕਹਿ ਲਈਏ ਕਿ ਇੱਕ ਪਰਸਨਲ ਰਿਸ਼ਤਾ ਵੀ ਹੈਗਾ, ਕਿਉਂਕਿ ਤੁਸੀਂ ਆਪ ਉਹਨਾਂ ਦਾ ਇਲਾਜ ਵੀ ਕਰਦੇ ਹੋ, ਤੁਹਾਡੇ ਹਸਪਤਾਲ ਦੇ ਵਿੱਚ ਆ ਕੇ ਇਲਾਜ ਵੀ ਲੈਂਦੇ ਨੇ ਲੋਕ, ਤੁਹਾਡੇ ਨਾਲ ਜਦੋਂ ਬਹਿੰਦੇ ਹੋਣਗੇ ਮੁੱਦੇ ਵੀ ਦੱਸਦੇ ਹੋਣਗੇ, ਤਾਂ ਸਭ ਤੋਂ ਅਹਿਮ ਮੁੱਦੇ ਖਾਸ ਕਰਕੇ ਪਟਿਆਲਾ ਦੇ ਤੁਸੀਂ ਹਾਲੇ ਤੱਕ ਕੀ ਸਮਝੇ ਨੇ? ਦੇਖੋ, ਇੱਕ ਤਾਂ ਸਥਾਨਕ ਮੁੱਦੇ ਹੈਗੇ ਆ, ਉਹ ਏਰੀਆ ਸਪੈਸੀਫਿਕ ਹੁੰਦੇ ਹੈਗੇ ਆ। ਜਿਵੇਂ ਮਿਸਾਲ ਦੇ ਤੌਰ 'ਤੇ ਘੱਗਰ ਦਾ ਮੁੱਦਾ ਹੈਗਾ, ਪਟਿਆਲਾ ਸੰਗਰੂਰ ਦੇ ਬਹੁਤ ਵੱਡੇ ਹਿੱਸੇ ਨੂੰ ਇਫੈਕਟ ਕਰਦਾ, ਹਰ ਸਾਲ ਹੜ੍ਹ ਆਉਂਦੇ ਹੈਗੇ ਆ, ਮਨੁੱਖੀ ਜਾਨਾਂ ਦਾ ਨੁਕਸਾਨ ਹੁੰਦਾ, ਪਸ਼ੂ ਧਨ ਦਾ ਨੁਕਸਾਨ ਹੁੰਦਾ, ਫਸਲਾਂ ਨੁਕਸਾਨ ਹੁੰਦਾ। ਕਿਸਾਨ ਇੱਕ ਵਾਰ ਜਿਹੜਾ ਹੜ੍ਹ ਨਾਲ ਫਸਲ ਤਬਾਹ ਹੋ ਗਈ, 5 ਸਾਲ ਕਿਸਾਨ ਦੀ ਆਰਥਿਕਤਾ ਰਾਸ ਨਹੀਂ ਆਉਂਦੀ ਹੈਗੀ। ਸੋ ਘੱਗਰ ਦਾ ਮੁੱਦਾ ਬੜੇ ਲੰਮੇ ਸਮੇਂ ਤੋਂ ਲਟਕਦਾ ਹੈਗਾ। ਪਿਛਲੀ ਵਾਰੀ ਮੈਂ ਕੋਸ਼ਿਸ਼ ਕੀਤੀ ਸੀਗੀ, ਪਰ ਕੇਸ ਸੁਪਰੀਮ ਕੋਰਟ 'ਚ ਹੋਣ ਕਰਕੇ ਅਤੇ ਜਲ ਸਰੋਤ ਮੰਤਰੀ ਮੈਡਮ ਜਿਹੜੀ ਸੀਗੇ BJP ਦੇ ਉਮਾ ਭਾਰਤੀ, ਉਹਨਾਂ ਦੇ ਮਹਿਕਮਾ ਬਦਲਣ ਕਰਕੇ ਉਹ ਗੱਲ ਸਿਰੇ ਨਹੀਂ ਲੱਗ ਸਕੀ। ਦੂਜਾ ਮੁੱਦਾ ਹੈਗਾ ਕਿ ਸਾਰੇ ਮਾਲਵੇ ਦੀ, ਇਕੱਲੇ ਪਟਿਆਲੇ ਦੀ ਨਹੀਂ, ਸਾਰੇ ਮਾਲਵੇ ਦੀ ਰੇਲ ਕਨੈਕਟਿਵਿਟੀ ਹੈ ਚੰਡੀਗੜ੍ਹ ਨਾਲ, ਉਹ ਰੁਕੀ ਪਈ ਹੈ ਕਿਉਂਕਿ ਰਾਜਪੁਰੇ ਤੋਂ ਅੱਗੇ ਰੇਲ ਲਿੰਕ ਨਹੀਂ ਹੈ ਚੰਡੀਗੜ੍ਹ ਤੱਕ। ਮੈਂ ਪਿਛਲੀ ਲੋਕ ਸਭਾ 'ਚ ਸੰਨ 2017 ਦੇ ਜਿਹੜੀ ਪਿੰਕ ਬੁੱਕ ਹੈ ਰੇਲਵੇ ਦੀ ਨਵੇਂ ਪ੍ਰੋਜੈਕਟਾਂ ਵਾਲੀ, ਉਹਦੇ 'ਚ ਇਹ ਪ੍ਰਾਈਮ ਮਿਨਿਸਟਰ ਨੂੰ ਮਿਲ ਕੇ, ਰੇਲ ਮੰਤਰੀ ਨੂੰ ਮਿਲ ਕੇ, ਉਪ ਰੇਲ ਮੰਤਰੀ ਮਨੋਜ ਸਿਨਹਾ ਨੂੰ ਮਿਲ ਕੇ ਉਹ ਮੈਂ ਲਾਈਨ ਪਾਸ ਕਰਾਈ ਹੈਗੀ ਹੈ। ਉਹਦਾ ਬਜਟ ਬਣ ਗਿਆ, ਪੈਮਾਇਸ਼ ਹੋ ਗਈ, ਬੁਰਜੀਆਂ ਲੱਗ ਗਈਆਂ, ਲਾਈਨ ਬਣਨੀ ਸੀਗੀ ਅਤੇ 42 ਏਕੜ ਜ਼ਮੀਨ ਐਕੁਆਇਰ ਕਰਕੇ ਪੰਜਾਬ ਸਰਕਾਰ ਨੇ ਰੇਲਵੇ ਨੂੰ ਸੌਂਪਣੀ ਸੀਗੀ। ਅਤੇ ਉਹ ਜ਼ਮੀਨ ਨਾ ਤਾਂ ਮਿਸ ਬਰਖਾਸ ਸਿੰਘ ਬਾਦਲ ਹੋਣਾ ਨੇ ਸਰਕਾਰ ਨੇ ਕੀਤੀ ਹੈ ਅਕੁਆਇਰ, ਅਤੇ ਨਾ ਕੈਪਟਨ ਸਰਕਾਰ ਨੇ ਅਕੁਆਇਰ ਕੀਤੀ, ਅਤੇ ਨਾ ਮੌਜੂਦਾ ਸਰਕਾਰ ਨੇ ਅਕੁਆਇਰ ਕੀਤੀ ਹੈ। ਅਤੇ ਉਹ ਮੇਰਾ ਮਿਹਨਤ ਕੀਤੀ ਕਰਾਈ ਅਤੇ ਇਹਨਾਂ ਨੇ ਪਾਣੀ ਫੇਰ ਦਿੱਤਾ ਹੈਗਾ। ਮਾਲਵੇ ਦੇ 7-8 ਜ਼ਿਲ੍ਹੇ, 2 ਜ਼ਿਲ੍ਹੇ ਹਰਿਆਣੇ ਦੇ, 1 ਜ਼ਿਲ੍ਹਾ ਰਾਜਸਥਾਨ ਦਾ, 2 ਜ਼ਿਲ੍ਹੇ ਰਾਜਸਥਾਨ ਦੇ, ਉਹਨਾਂ ਚੰਡੀਗੜ੍ਹ ਸਿੱਧਾ ਰੇਲ ਲਿੰਕ ਹੁੰਦਾ। ਰੇਲ ਦਾ ਸਸਤਾ ਸਫ਼ਰ ਹੈ, ਆਰਾਮਦੇਹ ਸਫ਼ਰ ਹੈ, ਤੇਜ਼ ਸਫ਼ਰ ਹੈ, ਪ੍ਰਦੂਸ਼ਣ ਰਹਿਤ ਸਫ਼ਰ ਹੈ। ਇਸ ਰੋਡ 'ਤੇ 5 ਟੋਲ ਪਲਾਜ਼ੇ ਨੇ ਬਠਿੰਡੇ ਤੱਕ, ਲੋਕਾਂ ਨੂੰ ਨਜਾਤ ਮਿਲਦੀ ਹੈ ਆਰਥਿਕ ਤੌਰ 'ਤੇ, ਲੋਕਾਂ ਨੂੰ ਜਿਹੜਾ ਦਮ ਘੁੱਟਦਾ ਹੈਗਾ ਟੋਲ ਪਲਾਜ਼ੇ ਪੇ ਕਰਕੇ, ਉਹ ਤੋਂ ਨਜਾਤ ਮਿਲਦੀ ਹੈਗੀ ਹੈ। ਬੜਾ ਹੀ ਮੇਰਾ ਇੱਕ ਡਰੀਮ ਪ੍ਰੋਜੈਕਟ ਸੀਗਾ ਕਿ ਮਾਲਵੇ ਦੀ ਕਨੈਕਟਿਵਿਟੀ, ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਸਾਡੀ PGI ਹੈ, ਸਾਡੀ ਹਾਈ ਕੋਰਟ ਹੈ, ਸਾਡੀ ਸਰਕਾਰ ਉੱਥੇ ਬਹਿੰਦੀ ਹੈਗੀ ਹੈ, ਸਾਡੀਆਂ ਪੰਜਾਬ ਯੂਨੀਵਰਸਿਟੀ ਹੈ ਉੱਥੇ। ਸੋ ਇਸ ਕਰਕੇ ਚੰਡੀਗੜ੍ਹ ਨਾਲ ਰੇਲ ਲਿੰਕ ਹੈ, ਮੇਰਾ ਡਰੀਮ ਪ੍ਰੋਜੈਕਟ ਸੀਗਾ, ਜਿਹੜਾ ਕਿ ਇਹਨਾਂ ਦੋਨਾਂ ਸਰਕਾਰਾਂ ਨੇ, ਹੁਣ ਤੀਜੀ ਸਰਕਾਰ ਨੇ ਵੀ ਘੱਟੇ ਰੋਲ ਦਿੱਤਾ ਹੈਗਾ। ਜੇ ਮੈਂ ਚੁਣਿਆ ਜਾਂਦਾ, ਮੈਂ ਜਿਹਦੀ ਕਿ ਮੈਨੂੰ 100% ਉਮੀਦ ਹੈਗੀ ਹੈ, ਤਾਂ ਮੈਂ ਉਸ ਪ੍ਰੋਜੈਕਟ ਨੂੰ ਰਿਵਾਈਵ ਕਰੂੰਗਾ, ਕਿਉਂਕਿ ਅਜੇ ਉਹ ਪ੍ਰੋਜੈਕਟ ਜਿਉਂਦਾ ਹੈਗਾ। ਰੇਲਵੇ ਉਸ ਪ੍ਰੋਜੈਕਟ 'ਚ ਪਹਿਲਾਂ 10 ਲੱਖ ਪਾਉਂਦਾ ਸੀ ਸਾਲ ਦਾ, ਫਿਰ 1 ਲੱਖ ਪਾਉਣ ਲੱਗ ਪਿਆ, ਫਿਰ 1000 ਪਾਉਣ ਲੱਗ ਪਿਆ, ਕਿ ਸ਼ਾਇਦ 100 ਰੁਪਏ ਪਾਇਆ ਹੋਵੇ, ਕਿਉਂਕਿ ਇਹਨਾਂ ਨੂੰ ਕੁਝ ਅਲੋਟ ਕਰਨਾ ਪੈਂਦਾ ਜਿਹੜਾ ਪ੍ਰੋਜੈਕਟ ਪਾਸ ਹੋਇਆ ਹੋਵੇ। ਅਤੇ ਤੀਜਾ ਹੈਗਾ, ਉਹ ਜਨਰਲ ਇਸ਼ੂਜ਼ ਹੈਗੇ ਆ, ਬਹੁਤ ਵੱਡੇ ਇਸ਼ੂਜ਼ ਹੈ। ਰੇਲ ਇੰਡਸਟਰੀ ਦਾ ਮਾਮਲਾ ਹੈਗਾ ਪਟਿਆਲਾ, ਜਿਹੜੀ ਜਿਵੇਂ ਫਾਰ ਐਗਜ਼ਾਮਪਲ ਸੰਗਰੂਰ ਜ਼ਿਲ੍ਹਾ ਹੈਗਾ, ਇੰਡਸਟਰੀ ਬੈਕਵਰਡ ਹੈਗਾ, ਉੱਥੇ ਇੰਡਸਟਰੀ ਨੂੰ ਬਹੁਤ ਰਾਇਤਾਂ ਹੈਗੀਆਂ, ਪਟਿਆਲਾ ਨਹੀਂ ਹੈਗਾ ਹੈ, ਅਤੇ ਇੰਡਸਟਰੀ ਬਹੁਤ ਘੱਟ ਹੈਗੀ ਹੈ। ਅਤੇ ਜਿਹੜੀ ਸਰਹੰਦ ਤੱਕ ਸੜਕ ਹੈ, ਪਟਿਆਲਾ ਸਰਹੰਦ ਜਿਸ ਰੋਡ 'ਤੇ ਆਪਾਂ ਜਾ ਰਹੇ ਹੈਗੇ ਹਾਂ, ਇਹ ਮਤਲਬ ਸੜਕ ਦੋਹਰੀ ਕਰਨ ਦੀ ਮੰਗ ਕਰਦੀ ਹੈਗੀ ਹੈ। ਬਹੁਤ ਜ਼ਿਆਦਾ ਟ੍ਰੈਫਿਕ ਹੈ, ਬਹੁਤ ਐਕਸੀਡੈਂਟ ਹੁੰਦੇ ਹੈਗੇ। ਸੋ ਇਹ ਸਥਾਨਕ ਮੁੱਦੇ ਹੈਗੇ ਆ, ਪਰ ਮੁੱਖ ਮੁੱਦਾ ਨੈਸ਼ਨਲ ਮੁੱਦਾ ਹੈਗਾ ਆ। ਨੈਸ਼ਨਲ ਮੁੱਦੇ ਮੁੱਖ ਹੈ, ਉਹ ਪਟਿਆਲੇ ਵਾਸਤੇ ਵੀ ਉਨੇ ਪ੍ਰਸੰਗਿਕ ਹੈਗੇ ਜਿੰਨੇ ਉਹ
ਹੋਰ ਦੇਸ਼ ਵਾਸਤੇ ਹੈਗੇ ਆ। ਮਿਸਾਲ ਦੇ ਤੌਰ 'ਤੇ ਆਰਥਿਕ ਤੌਰ 'ਤੇ ਜੋ ਜਿਸ ਜਿੱਲਣ 'ਚ ਪੰਜਾਬ ਜਾਂ ਇੰਡੀਆ ਫਸ ਗਿਆ, ਜੋ ਮੁਲਕ ਦੇ ਅਦਾਰੇ ਸੀਗੇ ਜਿਹੜੇ ਕਾਂਗਰਸ ਨੇ 70 ਸਾਲ ਦੀ ਮਿਹਨਤ ਕਰਕੇ ਕੀ ਹਵਾਈ ਅੱਡੇ, ਕੀ ਸਮੁੰਦਰੀ ਅੱਡੇ, ਕੀ ਰੇਲਵੇਜ਼, ਕੀ ਬਾਕੀ ਅਦਾਰੇ ਜੋ ਬਣਾਏ ਸੀਗੇ, ਸੈਂਕੜੇ ਅਦਾਰੇ, ਉਹ ਮੋਦੀ ਸਰਕਾਰ ਨੇ ਅੰਬਾਨੀ ਅਡਾਨੀ ਨੂੰ ਕੌਡੀਆਂ ਪਾ ਵੇਚ ਦਿੱਤੇ ਹੈਗੇ ਆ, ਅਤੇ ਉਹਨਾਂ 'ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਅਡਾਨੀ ਜਿਹੜਾ ਪਤਾ ਨਹੀਂ 4-5ਵੇਂ ਨੰਬਰ 'ਤੇ ਸੀਗਾ, ਉਹ ਦੁਨੀਆ ਸਭ ਤੋਂ ਦੂਜਾ ਵੱਡਾ, ਸਭ ਤੋਂ ਅਮੀਰ ਬੰਦਾ ਬਣਾ ਦਿੱਤਾ। ਕਿਹਨੇ ਬਣਾਇਆ? ਮੋਦੀ ਨੇ ਬਣਾਇਆ। ਇਹ ਇੱਕ ਨੈਕਸਸ ਸੀਗਾ ਕਾਰਪੋਰੇਟ ਇੰਡੀਆ ਦਾ ਅਤੇ ਮੋਦੀ ਸਰਕਾਰ ਦਾ, ਜਿਹਨੇ ਮਤਲਬ ਦੇਸ਼ 'ਚ ਜਿਹੜੀ ਆਰਥਿਕ ਵਿਸ਼ਮਤਾਵਾਂ ਸੀਗੀਆਂ ਇੰਨੀਆਂ ਜ਼ਿਆਦਾ ਵਧਾ ਦਿੱਤੀਆਂ ਕਿ ਜਿੰਨੀ 21 ਬੰਦਿਆਂ ਕੋਲ ਕੁੱਲ ਪੂੰਜੀ ਹੈਗੀ ਹੈ, ਸੰਪਦਾ ਹੈਗੀ ਹੈ, ਉਹ 70 ਕਰੋੜ ਲੋਕਾਂ ਦੇ ਬਰਾਬਰ ਹੈਗੀ ਹੈ। ਸੋ ਇੰਨੀ ਆਰਥਿਕ ਵਿਸ਼ਮਤਾ ਕਦੀ ਨਹੀਂ ਸੀ ਹੋਈ, ਜਿਸ ਦੇ ਨਤੀਜੇ ਵਜੋਂ ਬੇਰੁਜ਼ਗਾਰੀ, ਮਹਿੰਗਾਈ, ਬਾਕੀ ਜਿਹੜੀ ਹੋਰ ਮਤਲਬ ਜੋ ਲੋਕਾਂ ਦੀ ਆਰਥਿਕ ਹਾਲਤ ਹੈਗੀ ਹੈ ਉਹ ਸਿਖਰਾਂ ਛੂਹ ਰਹੀ ਹੈਗੀ ਹੈ। ਅਤੇ ਪਿਛਲੇ 45 ਸਾਲ ਸਭ ਤੋਂ ਵੱਡੀ ਬੇਰੁਜ਼ਗਾਰੀ ਦਰ ਇਹਨਾਂ 10 ਸਾਲਾਂ 'ਚ ਦੇਖਣ ਨੂੰ ਮਿਲੀ ਹੈਗੀ ਹੈ। ਇਹ ਆਰਥਿਕ ਦ੍ਰਿਸ਼ ਹੈਗਾ ਹੈ। ਮੁਲਕ ਦਾ ਕਰਜ਼ਾ ਜਿਹੜਾ ਕਾਂਗਰਸ ਸਰਕਾਰ ਵੇਲੇ 50-55 ਲੱਖ ਕਰੋੜ ਸੀਗਾ, ਹੁਣ 150 ਲੱਖ ਕਰੋੜ ਹੋ ਚੁੱਕਿਆ, 155 ਲੱਖ ਕਰੋੜ ਹੋ ਚੁੱਕਿਆ ਹੈਗਾ। ਸੋ ਜਿੰਨੇ ਵੀ ਤਰੱਕੀ ਦੇ ਪੈਰਾਮੀਟਰ ਹੈ, ਚਾਹੇ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ, ਚਾਹੇ ਜੈਂਡਰ ਡਿਵੈਲਪਮੈਂਟ ਇੰਡੈਕਸ ਹੈ, ਚਾਹੇ ਹੰਗਰ ਇੰਡੈਕਸ ਹੈਗਾ, ਚਾਹੇ ਪ੍ਰੈਸ ਦੀ ਆਜ਼ਾਦੀ ਦਾ ਇੰਡੈਕਸ ਹੈਗਾ, ਹਿੰਦੁਸਤਾਨ ਬਹੁਤ ਨੀਵਾਂ ਹੋ ਗਿਆ, ਬਹੁਤ ਨਿਵਾਣਾ ਵੱਲ ਚਲਾ ਗਿਆ ਔਰ ਦੁਨੀਆ ਦੇ ਹੇਠਲੇ ਮੁਲਕਾਂ ਦੀ ਕਤਾਰ ਜਾ ਕੇ ਸ਼ਾਮਿਲ ਹੋ ਗਿਆ।